ਸਰ ਫਿਰ ਇੱਥੇ ਖਾਣੇ ਦੀਆਂ ਸ਼ੈਵਣਾਂ ਲੱਗਣ ਲੱਗੀਆਂ, ਰਾਗ ਰੰਗ ਵੱਖਰੇ ਹੋਣਗੇ। ਖਾਨਸ ਦਾ ਆਪਣਾ ਇੱਕ ਰਵਾਇਤੀ ਅੰਦਾਜ਼ ਆ, ਇਸ ਅੰਦਾਜ਼ ਦੇ ਵਿੱਚ ਹੋਰ ਕੀ ਕੁਝ ਸ਼ੁਮਾਰ ਹੋਏਗਾ ਜੀ? ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਿਜ਼ਵਾਨ ਬਾਟ ਹੈ ਅਤੇ ਅਸੀਂ ਖਾਨਸ ਫਿਊਜ਼ਨ ਓਪਨ ਕਰ ਲਿਆ। ਅੱਜ ਅੱਜ ਦਾ ਪਹਿਲਾ ਦਿਨ ਹੈਗਾ ਔਰ ਖਾਨਸ ਫਿਊਜ਼ਨ 'ਤੇ ਤੁਹਾਨੂੰ ਜਿਹੜਾ ਨਾ ਏਸ਼ੀਅਨ ਫੂਡ ਮਿਲੇਗਾ, ਸਾਊਥ ਏਸ਼ੀਅਨ ਫੂਡ ਮਿਲੇਗਾ, ਸਾਊਥ ਪੈਸੀਫਿਕ ਈਸਟ ਏਸ਼ੀਅਨ ਫੂਡ ਮਿਲੇਗਾ, ਜਿਹਦੇ ਵਿੱਚ ਵੈਜ ਔਰ ਨਾਨ ਵੈਜ ਜਿਹੜਾ ਨਾ ਕਾਫੀ ਵਰਾਇਟੀ ਅਸੀਂ ਰੱਖੀ ਹੋਈ ਹੈ। ਔਰ ਸਾਡੇ ਜਿਹੜੇ ਪੰਜਾਬੀ ਭਾਈ ਨੇ ਉਹਨਾਂ ਨੂੰ ਬੜਾ ਇਤਰਾਜ਼ ਸੀ ਕਿ ਯਾਰ ਤੁਹਾਡਾ ਫੂਡ ਬਹੁਤ ਅੱਛਾ ਹੈ, ਤੁਹਾਡਾ ਖਾਨਸ ਪਾਪਾ ਟਵਿੱਟਰ ਦਾ, ਲੇਕਿਨ ਕੁਛ ਐਸਾ ਡਿਫਰੈਂਟ ਕਰੋ ਜਿਹਦੇ ਨਾਲ ਅਸੀਂ ਵੀ ਆਪਣੀ ਫੈਮਿਲੀਜ਼ ਨੂੰ ਜਿਹੜਾ ਲੈ ਕੇ ਆ ਸਕੀਏ ਔਰ ਲੁਤਫ ਅੰਦੋਜ਼ ਹੋ ਸਕਣ, ਕਿਉਂਕਿ ਉਹਨਾਂ ਜ਼ਿਆਦਾਤਰ ਸਾਡੇ ਭਾਈ ਜਿਹੜੇ ਨਾ ਉਹ ਵੈਜ ਨੇ, ਅਤੇ ਅਸੀਂ ਇਸ ਉਹੀ ਕੌਨਸੈਪਟ ਨੂੰ ਲੈ ਕੇ ਅਸੀਂ ਚੱਲਦੇ ਹਾਂ, ਜਿਹਦੇ 'ਚ ਏਸ਼ੀਅਨ ਫੂਡ ਹੈ, ਪਾਕਿਸਤਾਨੀ ਫੂਡ ਹੈ, ਇੰਡੀਅਨ ਕਾਫੀ ਅਸੀਂ ਵਰਾਇਟੀ ਰੱਖੀ ਹੈ, ਫੀਜੀਅਨ ਰੱਖੇ ਆ, ਚਾਈਨੀਜ਼ ਰੱਖੇ ਨੇ। ਤੁਸੀਂ ਆਓ ਅਤੇ ਇੰਜੋਏ ਕਰੋ। ਔਰ ਸਾਡੀ ਟਾਈਮਿੰਗ ਜਿਹੜੀ ਅਸੀਂ 11 ਤੋਂ 3 ਵਜੇ ਤੱਕ ਅਸੀਂ ਅਲਾਕਾਰਟ ਸਟਾਰਟ ਕਰ ਰਹੇ ਹਾਂ ਲੰਚ ਦਾ, ਔਰ ਐਵਰੀ ਡੇ 7 ਡੇਜ਼ ਅਸੀਂ ਬਫੇ ਸਟਾਰਟ ਕਰ ਰਹੇ ਹਾਂ 5 to 9। ਤੋ ਤੁਸੀਂ ਦੇਰ ਨਾ ਕਰੋ, ਆਪਣਾ ਬੁੱਕ ਟੇਬਲ ਜਿਹੜਾ ਨਾ ਬੁੱਕ ਕਰੋ, ਅਗਰ ਬਫੇ ਕਰਨਾ 5 to 9 ਔਰ ਅਗਰ ਲੰਚ ਕਰਨਾ 11 to 3 PM ਐਵਰੀ। ਅਤੇ ਇਹਦੀ ਲੋਕੇਸ਼ਨ ਤੁਸੀਂ ਖਾਨਸ ਫਿਊਜ਼ਨ ਜਿਹੜਾ 38 CE ਤਮਾਕੀ ਰੋਡ ਪਾਪਾ ਟੋਲਟੇ ਵੇ, ਜਿਨ੍ਹਾਂ ਨੇ ਵੈਜ ਖਾਣਾ, ਦਾਲ ਖਾਣੀ ਹੈ, ਪਿੰਡੀ ਖਾਣੀ ਹੈ, ਦਾਲ ਬੁਖਾਰਾ ਖਾਣੀ ਹੈ, ਦੇਸੀ ਦਾਲ ਖਾਣੀ ਹੈ, ਦੇਸੀ ਘਿਓ ਦੇ ਤੜਕੇ ਦੇ ਨਾਲ, ਬਟਰ ਦੇ ਨਾਲ, ਅਤੇ ਤੁਸੀਂ ਜ਼ਰੂਰ ਆਓ, ਆਪਣੀ ਫੈਮਿਲੀ ਨੂੰ ਲੈ ਕੇ ਆਓ 38 CE ਤਮਾਕੀ ਰੋਡ ਖਾਨਸ ਫਿਊਜ਼ਨ। We'll see you soon. It's a beautiful restaurant with amazing ambience and atmosphere. I just love this vibe in here, and the food is amazing. So yeah, we'll definitely come again. Excellent. Thank you.